मैं तो जी सब तो पहले अपने सोहने अल्लाह का शुक्र अदा करा कि जिन्हें तुहाडे दिल च मेरे वास्ते मुहब्बत पाई कि मेरे अल भेजिया कि जाओ मेरा बंदा बीमार है तकलीफ से उसकी मदद करो जाके। तो दूसरा तुहाडा बहुत शुक्रिया, गुजरात तो तुसी चल के आए हो, उत्थे तशरीफ ले आए हो, मंदिर साहब गुजरांवाले तो आए ने, इन्हां दा बहुत शुक्रिया, बड़ी मेहरबानी। तो व्यूअर्स वास्ते इहो ही है कि मेरी तो यही है कि रिक्वेस्ट लोगों नूं कि अल्लाह नाल दोस्ती लाओ, तुहाडे सारे काम अल्लाह कर देगा, जिन्हां वास्ते और जिन्हां दे पिछे असीं दौड़ने भजने वो अल्लाह आसान कर देगा, तुहाडे कदमां च लाएगा। तो जे अल्लाह तो बगैर बंदियां नूं उम्मीद ला ली तो फिर सवाए जलालत तो कुछ नहीं है। बिस्मिल्लाह रहमान रहीम। नाज़रीन तुहाडी खिदमत हाज़र है तुहाडा होस्ट बाबर बेग ABHD टीवी की तरफों। नाज़रीन मेरे नाल अज मौजूद ने मंदर मीन साहब और रियाज अली साहब, और रियाज अली साहब जिहड़े ने ये भी गुजरे दौर दे आर्टिस्ट ने, बहुत पुरानी गल नहीं, लेकिन है कि अल्लाह रब्बुल इज़्ज़त जदों सीधा रस्ता दिखा देंदा या जिन्हां नूं अता कर देंदा या जिन्हां नूं चुन लैंदा है, तो रियाज अली साहब नूं भी जदों समझ आ गई तो फिर वो रस्ता जिहड़ा सिराता मुस्तकीम का रस्ता सी उहदे ते चल निकले और अपना सफ़र जिहड़ा शुरू कर दिता। गो ऐसे सफ़र दे विच मुश्किलात भी होंदियां ने, शायद अल्लाह रब्बुल इज़्ज़त की तरफों कुछ अजमाइशां होंदियां ने, अपने इंसान नूं अजमांदा है। सो ये रियाज अली साहब जिहड़े ने पिछले 4-5 साल तो बेरोज़गार ने, बेरोज़गार होने की वजह यह नहीं कि वह काम करना नहीं चाहते, वह रीज़न है वे कि ये मुसलसल बीमार ने पिछले 4-5 साल तो। लेकिन मौजूदा जिहड़ा इन्हों का एक बड़ा एमरजेंसी ऑपरेट होया, तो क्योंकि इन्हों के जिसम के कुछ गिल्टियां बन गई सन नाफ्ते कोल, तो वो गिल्टियां ऐसा सन कि पिछले 30 दिन तो डॉक्टर मुसलसल उन्होंने तजर्बात कर रहे सन कि किसी तरह वो उन्होंने कोई फर्क पवे ना, कोई पेन का फर्क पैंदा सी ना, कोई होर मसला मसाइल ना गल ना बात। लेकिन जिस तरह के पूरी दुनिया च मतलब जिहड़ा दौर दौरा चल रहा है, सो असी अलहमदुल्ला रियाज अली साहब ने वादा किया कि असी जिहड़ा इंशाला असी कुछ अपनी तरफों जिहड़ा बसीयत ते भाई मतलब असी इन्हां दा कुछ तावन करांगे। तो सो हस्पतालां दे मामला तुहानूं पता है, इंसान जदों बीमार हो जाता है तो वो सिलसिले च ही अज असी रियाज अली साहब नाल, चूंकि माशाल्लाह इन्हां दा ऑपरेट जिहड़ा है वो कामयाबी नाल हो चुके है, अज 4-5 दिन हो गए ने, अज माशाल्लाह वो बहुत बेहतरी फील कर रहे ने, लिहाजा अज गल करन दी कंडीशन च ने, असी सोचा कि रियाज अली साहब नाल गल कीती जाए। आओ गल करने रियाज अली साहब नाल। अस्सलाम वालेकुम जी। वालेकुम सलाम। ਕੀ ਹਾਲ ਹੈ ਰਿਆਜ਼ ਸਾਹਿਬ? ਸ਼ੁਕਰ ਅਲਹਮਦੁਲਿਲਾ ਬਾਬਰ ਸਾਹਿਬ, ਬਿਹਤਰ ਹੈ, ਕਾਫੀ ਬਿਹਤਰ ਹੈ ਤਬੀਅਤ। ਤਬੀਅਤ ਕਿਵੇਂ ਤੁਹਾਡੀ? ਤਬੀਅਤ ਕਾਫੀ ਬਿਹਤਰ ਹੈ, ਬੜੀ ਤਕਲੀਫ ਕੱਟੀ ਹੈ ਪੂਰਾ ਮਹੀਨਾ, ਸੌ ਕੇ ਨਹੀਂ ਵੇਖਿਆ, ਔਰ ਤਕਲੀਫ ਔਰ ਦਰਦ ਇੰਨੀ ਸ਼ਿੱਦਤ ਨਾਲ ਸੀ ਕਿ ਕੁਝ ਨਾ ਪੁੱਛੋ। ਡਾਕਟਰ ਮੁਖਤਲਿਫ ਚੇਂਜ ਹੁੰਦੇ ਰਹੇ ਨੇ, ਲੇਕਿਨ ਨਾ ਦਰਦ 'ਚ ਕਮੀ ਸੀ ਨਾ ਤਕਲੀਫ 'ਚ ਕਮੀ ਸੀ, ਬਸ ਉਹ ਫਿਰ ਓਪਰੇਟ ਹੀ ਵਾਹਦ ਹੱਲ ਸੀ ਜਿਹੜਾ ਉਹ ਕਰਵਾਇਆ, ਅਤੇ ਅੱਲਾ ਪਾਕ ਨੇ ਸ਼ਿਫਾ ਤਾਂ ਕੀਤੀ ਹੈ, ਅਤੇ ਕੁਛ ਮੈਂ ਬੋਲਣ ਜੋਗਾ ਕਰਨਾ। ਉਹ ਮੈਂ ਦਮੂਹਿਆ ਜਿਹਾ ਹੋ ਜਾਂਦਾ ਸੀ, ਜਿਸਲੇ ਸ਼ਿੱਦਤ ਨਾਲ ਦਰਦ ਹੁੰਦੀ ਸੀ, ਤਕਲੀਫ ਹੁੰਦੀ ਸੀ, ਅਤੇ ਮੈਂ ਬਿਲਕੁਲ ਇਸ ਤਰ੍ਹਾਂ ਇਕੱਠਾ ਹੋ ਜਾਂਦਾ ਸੀ, ਹੋਸ਼ ਹੀ ਨਹੀਂ ਸੀ ਰਹਿੰਦੀ, ਗੱਲ ਹੁੰਦੀ ਹੀ ਨਹੀਂ ਸੀ, ਬੋਲਿਆ ਹੀ ਨਹੀਂ ਸੀ ਜਾਂਦਾ ਪਿਆ। ਅਤੇ ਜਿਹੜਾ ਮੈਂ ਹੁਣ ਬੋਲਣਾ ਪਿਆ ਅੱਲਾ ਦੇ ਹੁਕਮ ਨਾਲ, ਔਰ ਅੱਲਾ ਦਾ ਬੜਾ ਸ਼ੁਕਰ ਹੈ, ਮੈਂ ਜਿੰਨਾ ਵੀ ਸ਼ੁਕਰ ਅਦਾ ਕਰਾਂ ਥੋੜ੍ਹਾ, ਕਿ ਮੈਨੂੰ ਅੱਲਾ ਨੇ ਇੰਨੀ ਤਫੀਕ ਦੁਬਾਰਾ ਦਿੱਤੀ ਹੈ ਕਿ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਨਾਜ਼ਰੀਨ ਨਾਲ ਗੱਲ ਕਰ ਰਿਹਾ, ਅਲਹਮਦੁਲਿਲਾ। ਜਜ਼ਾਕੱਲਾ। ਅਤੇ ਤੁਸੀਂ ਰਿਆਜ਼ ਅਲੀ ਸਾਹਿਬ ਕਿੰਨਾ ਟਾਈਮ ਸ਼ੋਬਿਜ਼ ਨੂੰ ਦਿੱਤਾ? ਮੈਂ ਸਰ ਤਕਰੀਬਨ ਕੋਈ 18 ਸਾਲ ਸ਼ੋਬਿਜ਼ ਨੂੰ ਦਿੱਤੇ ਨੇ ਆਪਣੇ, ਲੇਕਿਨ ਬਸ ਸ਼ੋਬਿਜ਼ ਹੀ ਹੈ, ਸ਼ੋਅ ਕਰੋ ਅਤੇ ਬਿਜ਼ੀ ਹੋ ਜਾਓ, ਜੇ ਨਹੀਂ ਕੁਛ ਸ਼ੋਅ ਹੁੰਦਾ ਤਾਂ ਤੁਸੀਂ ਬਿਜ਼ੀ ਨਹੀਂ ਹੋ ਸਕਦੇ।
ਤੇ ਕਿੰਨੇ ਲੋਕਾਂ ਨੇ ਤੁਹਾਡੇ ਨਾਲ ਗੁਤਾਵਨ ਫਰਮਾਇਆ ਜਾਂ ਕਿੰਨਿਆਂ ਨੇ ਤੁਹਾਡਾ ਪਤਾ ਲਿਆ? ਹਰਾਮ ਹੈ ਕਿਸੇ ਨੇ ਵੀ ਕੋਈ ਤਾਵਨ ਜਾਂ ਕੋਈ ਫੋਨ ਕੀਤਾ? ਕੋਈ ਨਹੀਂ, ਸਿਰ ਸ਼ੋਬਿਜ਼ ਜਿਹੜਾ ਨਾ ਜੀ, ਇਹ ਚੜ੍ਹਦੇ ਸੂਰਜ ਨੂੰ ਸਲਾਮ ਆ। ਜੇ ਤੁਸੀਂ ਮੌਜੂਦ ਹੋ ਤੇ ਤੁਹਾਨੂੰ ਮਿਲਣਗੇ ਵੀ ਕਰਨਗੇ ਵੀ। ਮੈਂ ਜਦੋਂ ਗਿਆ, ਮੇਰੇ ਦੋਸਤ ਨੇ ਗੋਸ਼ੀ ਸਾਹਿਬ, ਉਹਨਾਂ ਦਾ ਡਰਾਮਾ ਸੀ, ਉਹਨਾਂ ਨੇ ਬੜਾ ਜ਼ੋਰ ਲਾਇਆ ਕਿ ਯਾਰ ਈਦ 'ਤੇ ਚਲੋ ਮਿਲ ਜਾਓ ਆ ਕੇ ਤੁਸੀਂ। ਮੈਂ ਗਿਆ, ਉਦੋਂ ਕੋਈ ਦੋਸਤ ਮੈਨੂੰ ਮਿਲ ਕੇ ਹਾਂਜੀ ਆਈ ਸਾਹਿਬ ਰੋਣ ਲੱਗ ਪਿਆ ਕਿ ਯਾਰ ਸ਼ੁਕਰ ਹੈ ਤੁਹਾਨੂੰ ਦੇਖ ਲਿਆ ਕਰ ਲਿਆ। ਅਤੇ ਇੰਨੇ ਸਾਲ ਹੋਏ ਬਿਮਾਰ, ਹਰਾਮ ਹੈ ਉਹਨਾਂ ਨੇ ਕਦੇ ਕੋਈ ਫੋਨ ਵੀ ਕੀਤਾ ਹੋਵੇ। ਕੋਈ ਕੋਈ ਚੱਕਰ ਨਹੀਂ ਹੈਗਾ ਕੁਛ ਵੀ। ਤਾਂ ਕੀ ਸਮਝਦੇ ਹੋ ਇਸ ਨਫਸਾ ਨਫਸੀ ਦੇ ਆਲਮ ਦੇ ਵਿੱਚ ਕੀ ਇਨਸਾਨ ਨੂੰ ਕਰਨਾ ਚਾਹੀਦਾ? ਵਾਹ ਜੀ, ਤਾਂ ਆਪਣੀ ਹੈ ਬਾਬਰ ਸਾਹਿਬ ਅਤੇ ਅੱਲਾ ਤੁਹਾਡਾ, ਬਸ ਅੱਲਾ ਨੇ ਇਹ ਸਾਥ ਛੱਡਦਾ। ਜਿਹਨੂੰ ਅਸੀਂ ਅੱਲਾ ਨਾਲ ਅਸੀਂ ਸਾਥ ਬਣਾਉਂਦੇ ਹੀ ਨਹੀਂ, ਅਸੀਂ ਲੋਕਾਂ ਨਾਲ ਸਾਥ ਬਣਾਉਂਦੇ ਹਾਂ ਕਿ ਇਹ ਮੇਰਾ ਕਰ ਦੇਗਾ, ਉਹ ਮੇਰਾ ਕਰ ਦੇਗਾ। ਕੋਈ ਨਹੀਂ ਜੇ ਕਰਦਾ ਸਿਵਾਏ ਅੱਲਾ ਤੋਂ। ਅੱਲਾ ਨੇ ਮੇਰਾ ਸਾਥ ਨਿਭਾਇਆ ਅਤੇ ਨਿਭਾ ਰਿਹਾ, ਔਰ ਮਰਨ ਤੱਕ ਮੇਰਾ ਅੱਲਾ ਮੇਰੇ ਨਾਲ ਹੈ ਅਤੇ ਮੈਂ ਅੱਲਾ ਦੇ ਨਾਲ ਅਲਹਮਦੁਲਿਲਾ। ਰਿਆਜ਼ ਅਲੀ ਸਾਹਿਬ, ਬੜੀ ਖੂਬਸੂਰਤ ਤੁਸੀਂ ਗੱਲ ਕੀਤੀ ਹੈ। ਕਾਇਨਾਤ ਦਾ ਨਿਜ਼ਾਮ ਨਾ ਅਸੀਂ ਚਲਾਉਣਾ ਨਾ ਤੁਸੀਂ ਚਲਾਉਣਾ, ਅੱਲਾ ਸੋਹਣਾ ਚਲਾ ਸਕਦਾ, ਲੇਕਿਨ ਸਾਡੇ ਤਰਫੋਂ ਜਨਾਬ 20,000 ਰੁਪਇਆ ਇੱਕ ਅਦਨਾ ਜਿਹਾ ਔਰ ਹਕੀਰ ਜਿਹਾ, ਮਤਲਬ ਬਾਕੀ ਨਿਜ਼ਾਮ ਤਾਂ ਰੱਬ ਹੀ ਚਲਾ ਸਕਦਾ। ਤੁਹਾਡੀਆਂ ਮੁਸ਼ਕਲਾਂ ਦੀਆਂ ਤਕਲੀਫਾਂ ਜਿਹੜੀਆਂ ਨੇ ਅੱਲਾ ਹੀ ਕੱਟ ਸਕਦਾ। ਉਹ ਸਾਡਾ ਤਾਂ ਇੱਕ ਛੋਟਾ ਜਿਹਾ ਤੁਹਾਡੇ ਨਾਲ ਕੰਟਰੀਬਿਊਸ਼ਨ ਹੈ, ਔਰ ਅੱਲਾ ਤਾਲਾ ਤੁਹਾਨੂੰ ਸਿਹਤ ਔਰ ਤੰਦਰੁਸਤੀ ਦੇ। ਅਤੇ ਕੀ ਤੁਸੀਂ ਸਾਡੇ ਵੀਵਰਸ ਜਿਹੜੇ ਨੇ ਉਹਨਾਂ ਨੂੰ ਕੀ ਪੈਗਾਮ ਦਿਓਗੇ, ਕੀ ਕਹੋਗੇ? ਮੈਂ ਤਾਂ ਜੀ ਸਭ ਤੋਂ ਪਹਿਲਾਂ ਆਪਣੇ ਸੋਹਣੇ ਅੱਲਾ ਦਾ ਸ਼ੁਕਰ ਅਦਾ ਕਰਾਂ ਕਿ ਜਿਹਨੇ ਤੁਹਾਡੇ ਦਿਲ